हाँ जी बाई, सत श्री अकाल सारिਆਂ ਨੂੰ। माल अफसर पेज ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਇੱਕ ਤੁਹਾਡੇ ਲਈ ਗਾਂ ਦੀ ਵੀਡੀਓ ਲੈ ਕੇ ਆਏ ਹਾਂ। ਗਾਂ ਤੁਸੀਂ ਦੇਖ ਸਕਦੇ ਹੋ ਵੀਡੀਓ ਵਿੱਚ। ਪਿੰਡ ਲੌਂਗੋਵਾਲ, ਜ਼ਿਲ੍ਹਾ ਸੰਗਰੂਰ। ਇਹ ਗਾਂ ਨੇ ਦੂਜੇ ਸੂਏ ਹੁਣ ਸੂਣਾ ਹੈ। ਹਜੇ 4-5 ਦਿਨ ਸੂਣ 'ਚ ਲੈ ਜੂਗੀ। ਬਾਕੀ ਤੁਸੀਂ ਵੀਡੀਓ ਵਿੱਚ ਦੇਖ ਸਕਦੇ ਹੋ। ਗਾਂ ਨੇ ਲੇਵਾ ਲੂਵਾ ਪੂਰਾ ਵਧੀਆ ਬਣਾਇਆ ਹੋਇਆ ਹੈ। ਠੰਡੀ ਸੀਲ ਗਾਂ ਹੈ ਤੇ ਰੇਟ 55,000 ਕਰਿਆ ਬਾਈਆਂ ਨੇ। ਬਾਕੀ ਕਹਿੰਦੇ ਮਾਣ ਤਾਣ ਕਰ ਦਾਂਗੇ। ਬਾਈ ਦਾ ਮੈਂ ਨੰਬਰ ਵੀਡੀਓ 'ਚ ਪਾਤਾ, ਤੁਸੀਂ ਬਾਕੀ ਦੀ ਜਾਣਕਾਰੀ ਲੈ ਸਕਦੇ ਹੋ ਬਾਈ ਤੋਂ ਗੱਲਬਾਤ ਕਰਕੇ। ਬਾਕੀ ਵੀਡੀਓ ਚੈੱਕ ਕਰੋ। ਗਾਂ ਦੀ ਬਹੁਤ ਸੋਹਣੀ ਗਾਂ ਹੈ, ਠੰਡੀ ਸੀਲ ਗਾਂ ਹੈ ਬਾਈ।